सत श्री अकाल दोस्तों, चैनल पंजाब न्यूज अपडेट देख रहे सारे ही स्रोतियां नूं जी आयां नूं जी। सूबे पंजाब दीआं वड्डीआं चोणवीआं खबरां दा स्पैशल बुलेटिन प्राइम टाइम लैके हाजिर हाँ जी। वीडियो नूं शुरू तो लैके अंत तक जरूर देखियो तां जो तुहाडे तों सूबे पंजाब दी कोई भी निक्की अते वड्डी खबर मिस ना होवे। दोस्तों शुरुआत करते हैं अमृत माण दियां वध सकदियां ने मुश्किलां। सो एससी कमिशन ने पंजाब सरकार नूं नोटिस किया जारी। अनुसूचित जाति दे झूठे सर्टिफिकेट बना के पंजाब दे सिक्ख्या विभाग विच इक व्यक्ति वल्लों सरकारी नौकरी हासिल करके 35-40 साल तो वध नौकरी का आनंद माणन दे दोष लगा के एक खबर का सख्त नोटिस लैंदिआं नैशनल कमिशन फॉर शड्यूल कास्ट के चेयरमैन विजय सांपला के हुक्मां ते पंजाब सरकार नूं नोटिस जारी करके 15 दिनों में कार्रवाई की रिपोर्ट पेश करने लई कहा है। एनसीएससी नूं सरकारी नौकरी हासिल करने लई जाली अनुसूचित जाति का सर्टिफिकेट बनाने वाले सरबजीत सिंह बारे मीडिया में प्रसारित हुई खबरों राही जानकारी मिली है। यूट्यूब न्यूज़ चैनल वालों चलाई खबर के मुताबिक सरबजीत सिंह मशहूर पंजाबी गायक अमृत मान के पिता हैं। खबरों के अनुसार सरबजीत सिंह जो कि फरीदकोट जिले के कोटकपुरा खेत्र के पिंड खारा दे विच रहण वाले ने साल 1999 एक गणित अध्यापक की राखवीं अनुसूचित जाति की नौकरी लैण दे लई एक जाली एससी सर्टिफिकेट पेश किया जिसनों सूबा सरकार ने मंजूरी दे दी। पंजाब के स्कूलों में अध्यापक दियां 252 असामियां सी जिन्हां विचों 25% सीटा अनुसूचित जातियां दे उम्मीदवारां दे लई राखवीं सन। पंजाब के एक सेवा मुक्त अधिकारी अवतार सिंह सहोता ने पंजाब के मुख्यमंत्री नूं शिकायत दे के दोष लाया कि सरबजीत सिंह ने जाली एससी सर्टिफिकेट देकर 34 साल तो वध नौकरी की है। बिजली मुलाजमान ने आम आदमी पार्टी आगू के खिलाफ लाया धरना, कहा धक्केशाही करके करवाइया बदलिया लुधियाना विच बिजली। महकमे के मुलाजमान ने इल्जाम लाया कि आम आदमी पार्टी के कड़म चौधरिया चौधरी आगुआ करके धक्के बदलिया की गई ने। जे बदलिया रद्द नहीं हुई तो प्रदर्शन होर तिखा हो जाएगा। पंजाब सरकार वालों गलाडा वालों बिजली महकमे को साफ कहा गया है कि बिना एनओसी किसी का भी मीटर नहीं लाया जाएगा, पर आम आदमी पार्टी के आगू खुद ही अपनी सरकार के फैसले को नहीं मान रहे। पंजाब दे विच बनिया गैर कानूनी कलोनिया उत्ते ठल पाउण लई सरकार वालों यह फैसला किया गया है कि बिना किसी एनओसी के किसी का घर का मीटर ना लाया जाए। सरकार के खिलाफ आप आगू इस दे उल्टा आम आदमी पार्टी के ही ज्ञान चंद काला नां दे आगू वल्लों बीते दिन ललतो दे बिजली दफ्तर आके चमकौर सिंह बिजली मुलाजम नूं बिना एनओसी मीटर लाउण लई कहा गया। जदों मुलाजम ने कहा है कि सरकार का फैसला तां बिजली मुलाजमां नाल उस नूं मंदा चंगा उस वल्लों बोलिया गया, जिसकी शिकायत बिजली मुलाजमां वल्लों पुलिस नूं की गई, पर पुलिस ने कार्रवाई तो कोई नहीं की। पर आगू के दबाव के चलद बिजली मुलाजम चमकौर सिंह की बदली कर दी, जिस तों बाद हुण बिजली कामियां दे वल्लों विरोध किया जा रहा है। पंजाब सरकार पंजाब चों बनाएगी सड़क सुरक्षा फोर्स, अमरीका कनेडा की तर्ज ते मिलणगियां वक्रे रंग दियां गड्डियां। मुख्यमंत्री भगवंत मान ने ऐलान किया कि पंजाब दे विच सड़क सुरक्षा फोर्स बनेगी। यह फोर्स सड़क ते पैट्रोलिंग करेगी। सड़क सुरक्षा फोर्स नूं नवीं गड्डियां मिलणगियां, जिसका मकसद सड़क हादसों नूं रोकना है। अमरीका कनेडा की तर्ज ते वक्रे रंग दियां गड्डियां मिलणगियां। पंजाब दे विच हर रोज़ हादसों चों 40 जानां जांदियां ने। सड़क हादसों चों 5,000 तो वध मौतां एक साल दे विच हो रहियां ने। भगवंत मान अज संगरूर पुजे, ट्रेनिंग पूरी कर चुके, 200 तो वध जेल वार्डना की परेड तो सलामी ली। इस मौके मान ने कहा कि लुधियाना में डिजिटल जेल बनाई जाएगी। केंद्र सरकार तो 100 करोड़ रुपया मंजूर करवा लिया गया है। पंजाबी गायक मास्टर सलीम का जीजा चोरी दे मोटरसाइकल साइकल अते चप्पल सने गिरफ्तार। सो स्थानक थाना डिवीजन नंबर 3 दी पुलिस ने हिंदी ते पंजाबी फिल्मों के प्लेबैक गायक मास्टर सलीम के जीजे रमेश्वर कलौनी वासी अमनदीप सिंह उर्फ मोनू दो होर साथियों समेत जौन कुमार उर्फ जानी वासी माडल हाउस से राजेश कुमार उर्फ देसी वासी माता राणी चौंक को गिरफ्तार किया। मुलजमान कोलों 3 मोटरसाइकल 4 साइकिल ते 2 LCD चोरी दी चप्पल बरामद की गई ने। सो मास्टर सलीम के चाचे की लड़की का विआह मनदीप सिंह नाल होया ते लंबे समय तो
चोरी ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਹੈ ਤੇ ਉਸ ਦੇ ਖਿਲਾਫ ਪਹਿਲਾਂ ਵੀ ਜਲੰਧਰ ਅਤੇ ਲੁਧਿਆਣਾ ਵਿੱਚ ਚੋਰੀ ਅਤੇ ਲੁੱਟ ਖੋਹ ਦੇ ਕੇਸ ਦਰਜ ਨੇ। ਵਿਸ਼ਵ ਟੈਸਟ ਚੈਂਪੀਅਨਸ਼ਿਪ ਫਾਈਨਲ ਟ੍ਰੋਲ ਕਰਨ ਵਾਲਿਆਂ ਨੂੰ ਵਿਰਾਟ ਕੋਹਲੀ ਨੇ ਦਿੱਤਾ ਇਸ ਤਰ੍ਹਾਂ ਜਵਾਬ। ਵਿਸ਼ਵ ਟੈਸਟ ਚੈਂਪੀਅਨਸ਼ਿਪ ਫਾਈਨਲ ਮੁਕਾਬਲੇ ਦੌਰਾਨ ਭਾਰਤ ਦੀ ਕ੍ਰਿਕਟ ਟੀਮ ਦੇ ਖਿਡਾਰੀਆਂ ਦਾ ਪ੍ਰਦਰਸ਼ਨ ਬੇਹੱਦ ਖਰਾਬ ਚੱਲ ਰਿਹਾ, ਜਿਸ ਕਾਰਨ ਕ੍ਰਿਕਟ ਪ੍ਰੇਮੀਆਂ ਵੱਲੋਂ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਜੀ। ਖਰਾਬ ਪ੍ਰਦਰਸ਼ਨ ਨਾਲ ਜੂਝ ਰਹੇ ਭਾਰਤ ਦੇ ਬੱਲੇਬਾਜ਼ ਵਿਰਾਟ ਕੋਹਲੀ ਨੇ ਸੋਸ਼ਲ ਮੀਡੀਆ ਤੇ ਪ੍ਰਸ਼ੰਸਕਾਂ ਵੱਲੋਂ ਟ੍ਰੋਲ ਕੀਤੇ ਜਾਣ ਤੋਂ ਬਾਅਦ ਵਿਸ਼ਵ ਚੈਂਪੀਅਨਸ਼ਿਪ ਫਾਈਨਲ ਦੇ ਤੀਜੇ ਦਿਨ ਤੋਂ ਪਹਿਲਾਂ ਇੰਸਟਾਗ੍ਰਾਮ ਤੇ ਸਟੋਰੀ ਪਾਈ। ਦੂਜੇ ਦਿਨ ਕੋਹਲੀ ਧਿਆਨ ਦਾ ਕੇਂਦਰ ਬਣ ਗਿਆ ਜਦੋਂ ਉਸਨੇ ਡਰੈਸਿੰਗ ਰੂਮ ਵਿੱਚ ਭਾਰਤੀ ਟੀਮ ਦੇ ਹੋਰ ਮੈਂਬਰਾਂ ਨਾਲ ਖਾਣਾ ਖਾਂਦੇ ਦੇਖਿਆ ਗਿਆ। ਸੋਸ਼ਲ ਮੀਡੀਆ ਤੇ ਟ੍ਰੋਲ ਕਰਨ ਵਾਲਿਆਂ ਨੇ ਕੋਹਲੀ ਨੂੰ ਪਹਿਲੀ ਪਾਰੀ 'ਚ ਉਸ ਦੇ ਖਰਾਬ ਪ੍ਰਦਰਸ਼ਨ ਲਈ ਟ੍ਰੋਲ ਕੀਤਾ। ਕੋਹਲੀ ਨੇ WUT ਫਾਈਨਲ ਦੇ ਦੂਜੇ ਦਿਨ ਮਿਲੇਸ਼ ਸਟਰਾਕ ਨੇ 14 ਦੌੜਾਂ ਤੇ ਆਊਟ ਕੀਤਾ ਤੇ ਸਟਰਾਕ ਦੀ ਇੱਕ ਗੇਂਦ ਨੇ ਕੋਹਲੀ ਨੂੰ ਹੈਰਾਨ ਕਰ ਦਿੱਤਾ। ਉਸ ਦੇ ਬੱਲੇ ਤੋਂ ਬਾਹਰੀ ਕਿਨਾਰਾ ਲੈਂਦੀ ਹੋਈ ਗੇਂਦ ਦੂਜੀ ਸਲਿੱਪ ਤੇ ਸਟੀਵ ਸਮਿਥ ਦੇ ਹੱਥ ਵਿੱਚ ਆ ਗਈ ਤੇ ਕੋਹਲੀ ਦੀ ਪਾਰੀ ਦਾ ਅੰਤ ਹੋ ਗਿਆ। ਪੰਜਾਬ 'ਚ ਹੁਣ ਵਾਹੂਗੀ ਉਲਟੀ ਗੰਗਾ, ਪੰਜਾਬੀਆਂ ਨੂੰ ਮਿਲੇਗੀ 1.5 ਰੁਪਏ ਪ੍ਰਤੀ ਯੂਨਿਟ ਸਸਤੀ ਬਿਜਲੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ 1.5 ਰੁਪਏ ਪ੍ਰਤੀ ਯੂਨਿਟ ਬਿਜਲੀ ਸਸਤੀ ਮਿਲੇਗੀ। ਮਾਨ ਨੇ ਕਿਹਾ ਸਰਕਾਰ ਛੇਤੀ ਹੀ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦੇਗੀ। ਮਾਨ ਨੇ ਕਿਹਾ ਹੈ ਕਿ ਸੂਬੇ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਗੋਇੰਦਵਾਲ ਥਰਮਲ ਪਾਵਰ ਪਲਾਂਟ ਨੂੰ ਖਰੀਦਣ ਲਈ ਬੋਲੀ ਲਾਵੇਗੀ। ਉਹਨਾਂ ਨੇ ਕਿਹਾ ਕਿ ਇਹ ਵਿਲੱਖਣ ਤੇ ਪਹਿਲੀ ਵਾਰ ਹੈ ਕਿ ਸੂਬਾ ਸਰਕਾਰ ਪ੍ਰਾਈਵੇਟ ਪਲਾਂਟ ਖਰੀਦੇਗੀ। ਮਾਨ ਨੇ ਕਿਹਾ ਕਿ ਸੂਬੇ ਕੋਲ ਕੋਲੇ ਦੀ ਕਾਫੀ ਸਪਲਾਈ ਹੈ, ਜਿਸ ਰਾਹੀਂ ਇਸ ਪਲਾਂਟ ਨੂੰ ਕਾਰਗਰ ਢੰਗ ਨਾਲ ਚਲਾਇਆ ਜਾ ਸਕਦਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਪਹਿਲਾਂ ਸਰਕਾਰਾਂ ਸਰਕਾਰੀ ਥਾਵਾਂ ਨੂੰ ਵੇਚ ਦਿੰਦੀਆਂ ਸਨ, ਪਰ ਹੁਣ ਪੰਜਾਬ ਦੇ ਵਿੱਚ ਉਲਟੀ ਗੰਗਾ ਵਹੇਗੀ, ਭਾਵ ਪੰਜਾਬ ਸਰਕਾਰ ਜਗ੍ਹਾ ਖਰੀਦ ਕੇ ਸਰਕਾਰੀ ਕਰੇਗੀ। SGPC ਦੀਆਂ ਆਈਆਂ ਚੋਣਾਂ ਤਾਂ ਸੁਖਬੀਰ ਬਾਦਲ ਨੇ ਬਦਲੇ ਰੰਗ, ਪੰਥ ਦੀ ਮਜ਼ਬੂਤੀ ਲਈ ਰੁੱਸੇ ਅਕਾਲੀਆਂ ਤੋਂ ਮੰਗੀ ਮਾਫ਼ੀ। ਸ਼੍ਰੋਮਣੀ ਕੇਂਦਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਲਈ ਵੋਟਰ ਸੂਚੀ ਨੂੰ ਅਪਡੇਟ ਕਰਨ ਦੇ ਐਲਾਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵਿੱਚ ਹਲਚਲ ਸ਼ੁਰੂ ਹੋ ਗਈ। ਬੀਬੀ ਜਗੀਰ ਕੌਰ ਦੇ ਬਾਗੀ ਸੁਰ ਵੀ ਬਦਲ ਦੇ ਨਜ਼ਰ ਆ ਰਹੇ ਹਨ। ਸੋ ਸੁਖਬੀਰ ਸਿੰਘ ਬਾਦਲ ਦੇ ਸੁਰ ਤਾਂ ਬਦਲ ਹੀ ਗਏ ਨੇ। ਉਹਨਾਂ ਨੇ ਸਾਰੇ ਨਾਰਾਜ਼ ਆਗੂਆਂ ਨੂੰ ਮੁੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮੰਡੇ ਹੋਏ ਸ਼੍ਰੋਮਣੀ ਅਕਾਲੀ ਦਲ ਨੂੰ ਇਕਜੁੱਟ ਕਰਨ ਅਤੇ ਮਜ਼ਬੂਤ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਹੈ। ਸੁਖਬੀਰ ਬਾਦਲ ਨੇ ਸ਼੍ਰੋਮਣੀ ਕਮੇਟੀ ਆਗੂ ਪਾਇਲ ਤੋਂ ਹਰਪਾਲ ਜੱਲਾ ਤੇ ਅੰਬਾਲਾ ਤੋਂ ਅਮਰੀਕ ਸਿੰਘ ਜੈਨੀਤਪੁਰ ਜੋ ਕਿ ਬੀਬੀ ਜਗੀਰ ਕੌਰ ਨਾਲ ਗਏ ਸਨ, ਉਹਨਾਂ ਨੂੰ ਮੁੜ ਅਕਾਲੀ ਦਲ ਵਿੱਚ ਸ਼ਾਮਲ ਕਰ ਲਿਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਾਫ਼ ਕਰੋ ਤੇ ਸਾਰੇ ਅਕਾਲੀ ਦਲ ਦੇ ਵਿੱਚ ਰਲੋ। ਆਪ ਵਿਧਾਇਕਾਂ ਨੇ ਦੱਬੀ NRI ਦੀ ਕੋਠੀ, ਜਿੰਦਰਾ ਤੋੜ ਕੇ ਸਮਾਨ ਖੁਰਦ ਬੁਰਦ ਕਰਨ ਦੇ ਆਪਣਾ ਰੈਣ ਬਸੇਰਾ ਬਣਾਉਣ ਦੇ ਲੱਗੇ ਦੋਸ਼। ਜਗਰਾਓਂ ਤੋਂ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਨੂਕੇ ਤੇ ਇੱਕ NRI ਔਰਤ ਨੇ ਉਸਦੀ ਕੋਠੀ ਤੇ ਕਬਜ਼ਾ ਕਰਨ ਦਾ ਦੋਸ਼ ਲਾਇਆ। ਜਗਰਾਓਂ ਪੁਲਿਸ ਨੇ ਕਾਰਵਾਈ ਦੀ ਸ਼ਿਕਾਇਤ ਦਰਜ ਕਰਵਾਈ ਤੇ ਇਸ ਮਾਮਲੇ ਨੂੰ ਜਗਰਾਓਂ ਦੀ ਪੁਲਿਸ ਵੱਲੋਂ ਜਿੱਥੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਸਰਬਜੀਤ ਕੌਰ ਮਾਨੂਕੇ ਨੇ NRI ਔਰਤ ਵੱਲੋਂ ਲਾਏ ਦੋਸ਼ਾਂ ਦਾ ਖੰਡਨ ਕੀਤਾ। ਮੋਗਾ ਜ਼ਿਲ੍ਹੇ ਦੇ ਪਿੰਡ ਲੋਪੋ ਦੀ ਰਹਿਣ ਵਾਲੀ NRI ਔਰਤ ਅਮਰਜੀਤ ਕੌਰ SSP ਜਗਰਾਓਂ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੋਸ਼ ਲਾਇਆ ਕਿ ਉਸਦੀ ਬੰਦ ਪਈ ਕੋਠੀ ਦੇ ਜਿੰਦਰੇ ਤੋੜ ਕੇ ਆਪ ਵਿਧਾਇਕਾ ਸਰਬਜੀਤ ਕੌਰ ਮਾਨੂਕੇ ਵੱਲੋਂ ਕਬਜ਼ਾ ਕੀਤਾ ਗਿਆ। ਕੋਠੀ ਦੇ ਵਿੱਚ ਪਿਆ ਸਾਰਾ ਕਰੋੜਾਂ ਰੁਪਏ ਦਾ ਸਮਾਨ ਖੁਰਦ ਬੁਰਦ ਕਰ ਦਿੱਤਾ ਗਿਆ। ਕੋਠੀ ਦੀ ਮੁਰੰਮਤ ਕਰਵਾ ਕੇ ਉਸਦੇ ਵਿੱਚ ਆਪਣਾ ਰਹਿਣ ਬਸੇਰਾ ਕਰ ਲਿਆ ਗਿਆ ਤੇ ਇਸ ਮਾਮਲੇ 'ਚ ਵਿਧਾਇਕਾ ਸਰਬਜੀਤ ਕੌਰ ਮਾਨੂਕੇ ਦਾ ਕਹਿਣਾ ਹੈ ਕਿ ਕੋਠੀ ਬਕਾਇਦਾ ਕਿਰਾਏ ਤੇ ਲਈ ਹੋਈ ਹੈ। ਪੰਜਾਬ ਰਾਜ ਲਈ ਹੁਣ ਤੱਕ ਸਭ ਤੋਂ ਵੱਧ 919 ਕਰੋੜ ਰੁਪਏ ਦੇ ਨਵੇਂ ਪ੍ਰੋਜੈਕਟ ਨੂੰ ਮਨਜ਼ੂਰੀ। ਪੰਜਾਬ ਦੇ ਵਿੱਤ, ਯੋਜਨਾ, ਆਬਕਾਰੀ ਅਤੇ ਕਰ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੂਬੇ ਦੇ ਆਪਣੇ ਕਰਗੁਜ਼ਾਰੀ ਲਈ ਭਾਰੀ ਸੁਧਾਰ ਕਰਦਿਆਂ ਵਿੱਤੀ ਵਰ੍ਹੇ 2022-23 ਦੌਰਾਨ ਨੈਸ਼ਨਲ ਬੈਂਕ ਫਾਰ ਐਗਰੀਕਲਚਰ ਐਂਡ ਰੂਰਲ ਡਿਵੈਲਪਮੈਂਟ ਯਾਨੀ ਕਿ ਨਾਬਾਰਡ ਦੁਆਰਾ ਸਹਾਇਤਾ ਪ੍ਰਾਪਤ ਚੱਲ ਰਹੇ ਪੇਂਡੂ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਲਈ 800 ਕਰੋੜ ਰੁਪਏ ਦੇ ਫੰਡਾਂ ਦੀ ਰਿਕਾਰਡਡ ਵਰਤੋਂ ਕੀਤੀ ਹੈ। ਪੰਜਾਬ ਭਵਨ ਵਿੱਚ ਨਾਬਾਰਡ ਤੋਂ ਸਹਾਇਤਾ ਪ੍ਰਾਪਤ ਪ੍ਰੋਜੈਕਟਾਂ ਦੀ ਸਮੀਖਿਆ ਲਈ ਉੱਚ ਤਾਕਤੀ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਵਿੱਤੀ ਸਾਲ 2022-23 ਦੌਰਾਨ ਚੱਲ ਰਹੇ ਪ੍ਰੋਜੈਕਟਾਂ ਦੀ ਉੱਚ ਵਰਤੋਂ ਨੂੰ ਯਕੀਨੀ ਬਣਾਉਣ ਦੇ ਲਈ ਵਿੱਤ ਵਿਭਾਗ ਅਤੇ ਨਾਬਾਰਡ ਦੀ ਭੂਮਿਕਾ ਦੀ ਸ਼ਲਾਘਾ ਵੀ ਕੀਤੀ ਹੈ।
चंडीगढ़ चो आनंद मैरिज एक्ट लागू, चंडीगढ़ विच हुण आनंद मैरिज एक्ट लागू हो गया, जिस दे तहत जेकर सिख रीति अनुसार विआह रवाजां अनुसार हुंदा तां आनंद मैरिज एक्ट 1919 तहत चंडीगढ़ विच रजिस्टर्ड करवाया जा सकदा। सहूलत हुण डिप्टी कमिश्नर दफ्तर विच शुरू कर दित्ती गई है। सौदा साध दे नकली होण दे दावे करन वाले व्यक्ति नूं हाई कोर्ट तों मिली राहत। राजस्थान चो सौदा साध नूं अगवा करके जेल विच बंद, उस दे लोक नूं रद्द करन तों बाद धार्मिक भावनावां नूं ठेस पहुंचाउण दे मामले चो पंजाब हरियाणा हाई कोर्ट ने पटीशन करता नूं वड्डी राहत दित्ती आ। हाई कोर्ट ने पटीशनर विरुद्ध दर्ज केस की जांच ते रोक ला दित्ती आ। पटीशनर दायर करदे होए न रवी अते होरनां ने हाई कोर्ट नूं दस्सिया कि सौदा साध नूं हरियाणा पुलिस ने गिरफ्तार ਕੀਤਾ ਸੀ। ਇਸ ਤੋਂ ਬਾਅਦ ਜਦੋਂ ਉਹ ਪੈਰੋਲ ਤੇ ਬਾਹਰ ਆਇਆ ਤਾਂ ਉਸਦੇ ਸਰੀਰ 'ਚ ਕਾਫੀ ਫਰਕ ਦੇਖਣ ਨੂੰ ਮਿਲਿਆ। ਉਸਦਾ ਕੱਦ 1 ਇੰਚ ਵੱਧ ਗਿਆ, 50 ਸਾਲਾਂ ਦਾ ਸੀ। ਇਸ ਦੀ ਉਮਰ ਕੋਈ ਨਹੀਂ ਵੱਧਦੀ, ਉਸ ਦੀਆਂ ਉਂਗਲੀਆਂ ਵੀ ਲੰਬੀਆਂ ਹੋ ਗਈਆਂ ਨੇ। ਸੁਤੰਤਰਤਾ ਏਜੰਸੀ ਤੋਂ ਜਾਂਚ ਕਰਵਾਉਣੀ ਚਾਹੀਦੀ। ਅਦਾਲਤ ਨੇ ਪਟੀਸ਼ਨਰ ਨੂੰ ਫਰਕਾ ਟਕਾਰ ਲਾਉਂਦਿਆਂ ਕਿਹਾ ਹੈ ਕਿ ਪਟੀਸ਼ਨਰ ਫਿਲਮ ਦੇਖ ਕੇ ਆਇਆ ਸੀ। ਪਟੀਸ਼ਨਰ ਕਾਰਜ ਹੋਣ ਤੋਂ ਬਾਅਦ ਡੇਰੇ ਦੇ ਪੈਰੋਕਾਰ ਹੋਣ ਦਾ ਦਾਅਵਾ ਕਰਨ ਵਾਲੇ ਕੁਝ ਲੋਕਾਂ ਨੇ ਮਾਮਲੇ ਵਿੱਚ ਪਟੀਸ਼ਨਕਰਤਾ ਵਿਰੁੱਧ ਸਿਰਸਾ 'ਚ ਕੇਸ ਦਰਜ ਕਰ ਦਿੱਤਾ ਸੀ। ਨੌਜਵਾਨਾਂ ਤੇ ਪਲਟੀ ਫੌਜ ਦੀ ਗੱਡੀ 1 ਦੀ ਹੋਈ ਮੌਤ, ਗੁੱਸੇ ਚ ਆਏ ਪਿੰਡ ਵਾਲਿਆਂ ਨੇ ਘੇਰੀ ਫੌਜ, ਭਾਰੀ ਪੁਲਿਸ ਫੋਰਸ ਤਨਾਇਤ। ਹਿਮਾਚਲ ਪ੍ਰਦੇਸ਼ ਦੇ ਵਿੱਚ ਚੰਬਾ ਜ਼ਿਲ੍ਹੇ 'ਚ ਇੱਕ ਫੌਜ ਦਾ ਟਰੱਕ ਪਲਟ ਗਿਆ। ਹਾਦਸੇ 'ਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਇੱਕ ਹੋਰ ਨੌਜਵਾਨ ਜ਼ਖਮੀ ਹੋ ਗਿਆ। ਜਾਣਕਾਰੀ ਮੁਤਾਬਕ ਸੜਕ ਤੋਂ ਲੰਘ ਰਿਹਾ ਨੌਜਵਾਨ ਫੌਜ ਦੀ ਗੱਡੀ ਦੀ ਚਪੇਟ 'ਚ ਆ ਗਿਆ, ਜਿਸ ਕਾਰਨ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਗੁੱਸੇ ਦੇ ਵਿੱਚ ਆਏ ਪਿੰਡ ਵਾਸੀਆਂ ਨੇ ਫੌਜ ਦੇ ਟਰੱਕ ਨੂੰ ਘੇੜ ਕੇ ਸੜਕ ਜਾਮ ਕਰ ਦਿੱਤੀ। ਸੂਚਨਾ ਮਿਲਦੇ ਹੀ ਭਾਰੀ ਪੁਲਿਸ ਫੋਰਸ ਮੌਕੇ ਤੇ ਪਹੁੰਚ ਗਈ। ਫੌਜ ਦੀ ਗੱਡੀ ਨੌਜਵਾਨਾਂ ਤੇ ਅਚਾਨਕ ਪਲਟ ਗਈ ਸੀ। ਮੌਕੇ ਤੇ ਭਾਰੀ ਪੁਲਿਸ ਬਲ ਤਨਾਇਤ ਕਰ ਦਿੱਤਾ ਗਿਆ। ਗੁੱਸੇ ਦੇ ਵਿੱਚ ਆਈ ਭੀੜ ਨੇ ਕਾਰਵਾਈ ਦੀ ਮੰਗ ਕਰਦੇ ਹੋਏ ਫੌਜ ਦੀ ਗੱਡੀ ਨੂੰ ਘੇਰ ਲਿਆ। ਮ੍ਰਿਤਕ ਨੌਜਵਾਨਾਂ ਦੇ ਰਿਸ਼ਤੇਦਾਰਾਂ ਦਾ ਦੋਸ਼ ਹੈ ਕਿ ਫੌਜ ਦੀ ਗੱਡੀ ਉਲਟ ਦਿਸ਼ਾ ਤੋਂ ਆਈ ਤੇ ਨੌਜਵਾਨ ਨੂੰ ਟੱਕਰ ਮਾਰ ਦਿੱਤੀ। ਫੌਜ ਦੇ ਜਵਾਨਾਂ ਦਾ ਕਹਿਣਾ ਹੈ ਕਿ ਹਾਦਸਾ ਬ੍ਰੇਕ ਫੇਲ ਹੋਣ ਕਾਰਨ ਵਾਪਰਿਆ ਹੈ। ਰਾਮਨਾਥ ਕੋਵਿੰਦ ਬੋਲੇ, ਚੰਡੀਗੜ੍ਹ ਯੂਨੀਵਰਸਿਟੀ ਨੇ ਮਿਆਰੀ ਉੱਚ ਸਿੱਖਿਆ ਦੇ ਨਵੇਂ ਮਾਨਕ ਸਥਾਪਿਤ ਕੀਤੇ। ਪੰਜਾਬੀ ਚੰਡੀਗੜ੍ਹ ਯੂਨੀਵਰਸਿਟੀ ਦੀ ਵਿਸ਼ਵ ਦੀਆਂ ਉੱਚ ਚੋਟੀ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਸ਼ੁਮਾਰ ਹੋ ਕੇ ਮਿਆਰੀ ਉੱਚ ਸਿੱਖਿਆ ਦੇ ਨਵੇਂ ਮਾਪਦੰਡ ਸਥਾਪਿਤ ਕੀਤੇ ਨੇ। ਇਹ ਸ਼ਬਦ ਭਾਰਤ ਦੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ 9 ਜੂਨ ਨੂੰ ਚੰਡੀਗੜ੍ਹ ਯੂਨੀਵਰਸਿਟੀ ਘੜੂਆਂ ਵਿਖੇ ਸਾਲਾਨਾ ਕਨਵੈਨਸ਼ਨ 2023 ਦੌਰਾਨ ਆਪਣੇ ਸੰਬੋਧਨ ਵਿੱਚ ਕਹੇ। ਸਾਲਾਨਾ ਕਨਵੈਨਸ਼ਨ ਦੌਰਾਨ 1400 ਤੋਂ ਵੱਧ ਵਿਦਿਆਰਥੀਆਂ ਨੂੰ ਅੰਡਰ ਗ੍ਰੈਜੂਏਟ, ਪੋਸਟ ਗ੍ਰੈਜੂਏਟ ਅਤੇ PhD ਦੀਆਂ ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ, ਜਿਨ੍ਹਾਂ 'ਚੋਂ 45% ਕੁੜੀਆਂ ਹਨ ਅਤੇ ਇਸ ਤੋਂ ਇਲਾਵਾ 35 ਵਿੱਚੋਂ 22 ਕੁੜੀਆਂ ਨੂੰ ਗੋਲਡ ਮੈਡਲ ਦਿੱਤੇ ਗਏ ਹਨ ਅਤੇ 35 ਵਿੱਚੋਂ 1 ਕੁੜੀਆਂ ਨੇ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ ਹੈ। ਖੇਤੀਬਾੜੀ ਵਿਭਾਗ ਦੀ ਟੀਮ ਨੇ ਕਿਸਾਨਾਂ ਵੱਲੋਂ ਲਾਇਆ ਗੇਤਾ, ਝੋਨਾ ਵਾਇਆ ਸੋ ਵੱਡੀ ਖ਼ਬਰ ਹੈ। ਡਾਕਟਰ ਕਿਰਪਾਲ ਸਿੰਘ ਢਿੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਦਾ ਪੰਜਾਬ ਪਰਵਰਜੇਸ਼ਨ ਆਫ ਸਬ ਸਾਇਲ ਵਾਟਰ ਐਕਟ 2009 ਤਹਿਤ 14 ਜੂਨ ਤੋਂ ਪਹਿਲਾਂ ਝੋਨੇ ਦੀ ਬਿਜਾਈ ਕੋਈ ਨਹੀਂ ਕਰ ਸਕਦਾ। ਇਸ ਤਹਿਤ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਪਿੰਡ ਧੀਰੋਵਾਲ ਦੇ ਕਿਸਾਨ ਨੇ 2 ਏਕੜ ਅਗੇਤੇ ਝੋਨੇ ਦੀ ਬਿਜਾਈ ਕੀਤੀ ਹੈ। ਖੇਤੀਬਾੜੀ ਦਫ਼ਤਰ ਬਲਾਕ ਸ੍ਰੀ ਹਰਗੋਬਿੰਦਪੁਰ ਸਾਹਿਬ ਦੀ ਟੀਮ ਨੇ ਤੁਰੰਤ ਐਕਸ਼ਨ ਲੈਂਦਿਆਂ ਕਿਸਾਨ ਤੱਕ ਪਹੁੰਚ ਕਰਕੇ ਉਸ ਨੂੰ ਨੋਟਿਸ ਕੀਤਾ। ਜਗਦੀਸ਼ ਭੋਲੇ ਦੀ ਮਾਤਾ ਦਾ ਹੋਇਆ ਦੇਹਾਂਤ, ਆਖਰੀ ਰਸਮ ਵਾਲੀ ਅਦਾਲਤ ਨੇ ਦਿੱਤੀ 6 ਘੰਟੇ ਦੀ ਰਾਹਤ। ਡਰੱਗ ਕੇਸ ਦੇ ਵਿੱਚ ਮੁਲਜ਼ਮ ਜਗਦੀਸ਼ ਭੋਲੇ ਦੀ ਮਾਤਾ ਦਾ ਦੇਹਾਂਤ ਹੋ ਗਿਆ, ਜਿਸ ਦੇ ਚੱਲਦੇ ਜਗਦੀਸ਼ ਭੋਲੇ ਨੂੰ 6 ਘੰਟਿਆਂ ਦੀ ਜ਼ਮਾਨਤ ਦਿੱਤੀ ਗਈ। ਭੋਲੇ ਨੇ ਪੁਲਿਸ ਕਸਟਡੀ ਵਿੱਚ ਹੀ ਸਾਰੀਆਂ ਰਸਮਾਂ ਅਦਾ ਕੀਤੀਆਂ। ਉੱਥੇ ਹੀ ਜਗਦੀਸ਼ ਭੋਲੇ ਨੂੰ ਰਾਹਤ ਦੇਣ ਲਈ ਪਿੰਡ ਵਾਸੀਆਂ ਨੇ ਅਦਾਲਤ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਕਿ ਭੋਗ ਤੱਕ ਉਸ ਨੂੰ ਪੈਰੋਲ ਦਿੱਤੀ ਜਾਵੇ ਤਾਂ ਜੋ ਜਗਦੀਸ਼ ਭੋਲਾ ਆਪਣੇ ਮਾਤਾ ਦੀਆਂ ਸਾਰੀਆਂ ਰਸਮਾਂ ਆਪਣੇ ਹੱਥੀਂ ਪੂਰੀਆਂ ਕਰ ਸਕੇ। ਹਸਪਤਾਲ ਵਿੱਚ ਮਾਂ ਦਾ ਹਾਲ ਜਾਣਨ ਦੇ ਲਈ ਵੀ ਮਿਲੀ ਸੀ ਉਸ ਨੂੰ ਰਾਹਤ। 700 ਕਰੋੜ ਰੁਪਏ ਦੇ ਡਰੱਗ ਰੈਕਟ ਦੇ ਮਾਮਲੇ ਵਿੱਚ ਕੀਤਾ ਗਿਆ ਸੀ ਗ੍ਰਿਫਤਾਰ ਜਗਦੀਸ਼ ਭੋਲਾ। ਪੰਜਾਬ ਸਣ ਇਹਨਾਂ ਸੂਬਿਆਂ 'ਚ ਭਾਰੀ ਮੀਂਹ ਦੀ ਚੇਤਾਵਨੀ। ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਮਈ ਮਹੀਨੇ ਦੀ ਠੰਡ ਤੋਂ ਬਾਅਦ ਜੂਨ ਦੇ ਮਹੀਨੇ ਗਰਮੀ ਨੇ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ। ਮੌਸਮ ਵਿਭਾਗ ਦੇ ਮੁਤਾਬਕ ਵੀਰਵਾਰ ਰਾਤ ਨੂੰ ਪੱਛਮੀ ਗੜਬੜੀ ਨੇ ਹਰਿਆਣਾ ਨੂੰ ਆਪਣੀ ਲਪੇਟ 'ਚ ਲੈ ਲਿਆ ਅਤੇ ਹਰਿਆਣਾ 'ਚ ਹਵਾਵਾਂ ਦੀ ਦਿਸ਼ਾ ਬਦਲਣ ਕਾਰਨ
रेगिस्तान दीआं पछमी खुश्क हवावां मैदानी इलाकिआं चों अपना असर दिखा रहीआं ने। जून दे महीने चों मींह हनेरी कारण गर्मी दा असर देखण नूं नहीं मिलिआ ते हुण 14 जून तक मौसम गर्म अते खुश्क रहिण दी संभावना है जी। खुश्क मौसम कारण इस दरम्यान बदल छाए रहि सकदे ने, नमी वाली गर्मी परेशान कर सकदी है। तापमान जो वादा होवेगा पंजाब जो तापमान जो लगातार वादा हो रहा जी, जिस तेन पर तेज धुप के कारण हालत बद तो बदतर होंदी जा रही है। मुख्यमंत्री भगवंत मान ने जेल चो बंद कैदियों नूं लैके कीता वड्डा ऐलान। पुलिस अते जेल सुरक्षा लई लोड़ींदियां नवीं फोर्स लैके आए ने। इस दौरान सीएम मान ने कैदियों लई वड्डे ऐलान कीते। उन्होंने कहा कि जेल में हो रहे अपराधों को रोकने के लिए यत्न किए जा रहे हैं। उन्होंने कहा कि हर कैबिनेट में 4-5 कैदियों को रिहा किया जाएगा। कैदियों का आचरण चंगा होगा। सीएम मान ने कहा कि रिहा करने के हुक्म जारी कर दिए गए हैं। कोठी डबन के इल्जामों चो आप एमएलए मानुके ने तोड़ी चुप्पी ते दसी असल सच्चाई। उन्होंने कहा कि 2016 तो लुधियाना जी टी रोड उपर रॉयल विला विच किराए ते मकान विच रहिंदी रही है ते उस तो बाद लोगों ने नेड़े दी सहूलत नूं वेखदिआं जगराऊं दे कच्चा मलक रोड स्थित महला गोल्डन वांग चू किराए दे मकान चू अपनी रहायश कर दित्ती है। एजेंटा दे धोखे करके मेरा पुत्र 6 साल तो कनेडा चू रुल रहा, उसनू रोंदा वेख मैनू डिप्रैशन हो गया। सानू कुछ भी समझ नहीं आ रहा कि साढ़े नाल की होया। ट्रैवल एजेंटा ने पैसों के लालच में लवप्रीत सिंह वर्गे पता नहीं किन्ने बच्चों के भविख नाल खिलवाड़ किया है। अगली खबर दोस्तों तुहाडे नाल सांझी कर रहे हैं जी। पंजाब के समूह आंगनवाड़ी सेंटर वाली नवी मुहिम शुरू कर दी गई है ते कानून की उलंघना करने वाले ते रहेगी पुलिस की तीजी अक। गुरु नगरी च लगे 700 के करीब समार्ट कैमरे, सोए भी बड़ी अपडेट निकल के सामने आ रही है जी। अमृतसर गुरु नगरी में सीसीटीवी कैमरे लाए जा रहे हैं। पंजाब सरकार डीजीपी वालों इस नूं लैके हुक्म जारी किए गए हैं। पुलिस कमिश्नर अमृतसर वालों काम चू काफ़ी तेजी लियांदी जा रही है। कानून की उलंघना करने वाले दे पुलिस की तीजी अक रहेगी। दोस्तों ये सन सूबे पंजाब दीआं आम अते खास खबर। वीडियो नूं अंत तक देखने के लिए तुहाडा सब का बहुत बहुत धन्यवाद।